ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੂੰ ਸਿਲਾਈ ਉੱਪਰ 5-5 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 2 ਕੁੰਡੇ ਵੱਧ। ਚਲੋ ਜੀ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ ਬਣਾਉਣਾ। ਜਦੋਂ ਇਹ ਬਾਰਡਰ ਬਣਾ ਕੇ ਆਪਣੇ ਡਿਜ਼ਾਈਨ ਬਣਾਉਣਾ ਸਟਾਰਟ ਕਰਨਾ ਤਾਂ ਸਾਰਿਆਂ ਨੂੰ ਪਹਿਲੀ ਸਿਲਾਈ 2 ਉਲਟੇ 3 ਸਿੱਧੇ 2 ਉਲਟੇ 3 ਸਿੱਧੇ ਇਸ ਤਰ੍ਹਾਂ ਕੰਪਲੀਟ ਕਰਨੀ ਹੈ ਤੇ ਉਲਟੀ ਸਾਈਡ ਤੇ ਉੱਤੋਂ 2 ਸਿੱਧੇ 3 ਉਲਟੇ 2 ਸਿੱਧੇ 3 ਉਲਟੇ। ਇਹ 2 ਸਿਲਾਈਆਂ ਆਪਾਂ ਨੇ ਸਿਰਫ ਪਹਿਲਾਂ ਪਾਉਣੀਆਂ ਨੇ ਜਦੋਂ ਆਪਣੇ ਡਿਜ਼ਾਈਨ ਸਟਾਰਟ ਕਰਨਾ। ਚਲੋ ਜੀ ਇਸ ਡਿਜ਼ਾਈਨ ਦੀ ਪਹਿਲੀ ਸਿਲਾਈ ਬਣਾਉਣੇ ਆਪਾਂ। ਪਹਿਲੇ 2 ਕੁੰਡੇ ਉਲਟੇ ਬੁਣਾਂਗੇ, ਧਾਗਾ ਦੂਸਰੀ ਸਾਈਡ। ਜਿਹੜਾ ਤੀਸਰਾ ਕੁੰਡਾ ਇਹਦੇ ਦੇਖੋ ਇੱਕ ਤੇ ਵਾਲਾ ਕੁੰਡਾ ਇਹ ਨਹੀਂ, ਇਹਦਾ ਇਹ ਵਾਲਾ ਦੂਸਰੇ ਨੰਬਰ ਦਾ ਇਹ ਹੋਲ ਆ, ਇਹਦੇ ਵਿੱਚ ਇਸ ਤਰ੍ਹਾਂ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਤੇ ਇਸ ਕੁੰਡੇ ਨੂੰ ਆਪਾਂ ਲੂਜ਼ ਰੱਖਾਂਗੇ। 3 ਕੁੰਡੇ ਸਿੱਧੇ ਬੁਣਾਂਗੇ, 1 2 3। ਉਸੇ ਹੋਲ ਦੇ ਵਿੱਚ ਇਸ ਤਰ੍ਹਾਂ ਸਿਲਾਈ ਪਾ ਕੇ ਇੱਕ ਕੁੰਡਾ ਆਪਾਂ ਐਕਸਟਰਾ ਹੋਰ ਬਣਾਵਾਂਗੇ। ਇਸ ਕੁੰਡੇ ਨੂੰ ਵੀ ਲੂਜ਼ ਰੱਖਾਂਗੇ, ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ। ਇਸ ਵਾਲੇ ਦੂਸਰੇ ਇੱਕ ਇਹ ਚੈਨ ਆ, ਇੱਕ ਇਹ ਦੂਸਰੀ ਚੈਨ ਦੇ ਵਿੱਚ ਇਸ ਤਰ੍ਹਾਂ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ। 3 ਕੁੰਡੇ ਸਿੱਧੇ ਬੁਣਾਂਗੇ, 1 2 3। ਉਸੇ ਜਗ੍ਹਾ ਤੇ ਸਿਲਾਈ ਪਾ ਕੇ ਇੱਕ ਕੁੰਡਾ ਐਕਸਟਰਾ ਹੋਰ ਬਣਾਵਾਂਗੇ ਇਸ ਤਰ੍ਹਾਂ ਤੇ ਇਸ ਕੁੰਡੇ ਨੂੰ ਲੂਜ਼ ਰੱਖਾਂਗੇ। ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ, 1 2, ਧਾਗਾ ਦੂਸਰੀ ਸਾਈਡ ਤੇ ਦੂਸਰੇ ਪਹਿਲੀ ਚੈਨ ਆ ਇਹ ਦੂਸਰੀ ਚੈਨ ਦੇ ਵਿੱਚ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ ਇਸ ਤਰ੍ਹਾਂ। 3 ਕੁੰਡੇ ਸਿੱਧੇ ਬੁਣਾਂਗੇ, 1 2 3। ਉਸੇ ਜਗ੍ਹਾ ਤੇ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਹੋਰ ਬਣਾਵਾਂਗੇ। ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ, 1 2, ਧਾਗਾ ਦੂਸਰੀ ਸਾਈਡ, ਦੂਸਰੀ ਚੈਨ ਦੇ ਵਿੱਚ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ। 3 ਕੁੰਡੇ ਸਿੱਧੇ ਬੁਣਾਂਗੇ, 1 2 3। ਉਸੇ ਜਗ੍ਹਾ ਤੇ ਸਿਲਾਈ ਪਾ ਕੇ ਕੁੰਡਾ ਹੋਰ ਬਣਾਵਾਂਗੇ ਆਪਾਂ ਐਕਸਟਰਾ ਇਸ ਤਰ੍ਹਾਂ। ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ, ਦੂਸਰੀ ਚੈਨ ਦੇ ਵਿੱਚ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ। 3 ਕੁੰਡੇ ਸਿੱਧੇ ਬੁਣਾਂਗੇ, 1 2 3। ਉਸੇ ਜਗ੍ਹਾ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਹੋਰ ਬਣਾਵਾਂਗੇ। ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ ਬੁਣਾਂਗੇ। ਦੂਸਰੀ ਸਿਲਾਈ 2 ਕੁੰਡੇ ਸਿੱਧੇ ਬੁਣਾਂਗੇ, 1 2, ਧਾਗਾ ਆਪਣੀ ਸਾਈਡ, ਐਕਸਟਰਾ ਕੁੰਡੇ ਨੂੰ ਆਪਾਂ ਬਿਨ ਬੁਣਿਆ ਉਤਾਰਾਂਗੇ ਇਸ ਤਰ੍ਹਾਂ। 3 ਕੁੰਡੇ ਉਲਟੇ ਬੁਣਾਂਗੇ, 1 2 3। ਇਸ ਐਕਸਟਰਾ ਕੁੰਡੇ ਨੂੰ ਫਿਰ ਬਿਨ ਬੁਣਿਆ ਉਤਾਰਾਂਗੇ। ਧਾਗਾ ਦੂਸਰੀ ਸਾਈਡ, 2 ਕੁੰਡੇ ਸਿੱਧੇ, 1 2, ਧਾਗਾ ਆਪਣੀ ਸਾਈਡ, ਇਸ ਐਕਸਟਰਾ ਕੁੰਡੇ ਨੂੰ ਆਪਾਂ ਬਿਨ ਬੁਣਿਆ ਉਤਾਰਾਂਗੇ। 3 ਕੁੰਡੇ ਉਲਟੇ, 1 2 3। ਐਕਸਟਰਾ ਕੁੰਡੇ ਨੂੰ ਆਪਾਂ ਬਿਨ ਬੁਣਿਆ ਉਤਾਰਾਂਗੇ। ਧਾਗਾ ਦੂਸਰੀ ਸਾਈਡ, 2 ਕੁੰਡੇ ਸਿੱਧੇ ਬੁਣਾਂਗੇ, 1 2, ਧਾਗਾ ਆਪਣੀ ਸਾਈਡ, ਐਕਸਟਰਾ ਕੁੰਡੇ ਨੂੰ ਬਿਨ ਬੁਣਿਆ ਉਤਾਰਾਂਗੇ। 3 ਕੁੰਡੇ ਉਲਟੇ ਬੁਣਾਂਗੇ, 1 2 3। ਐਕਸਟਰਾ ਕੁੰਡੇ ਨੂੰ ਬਿਨ ਬੁਣਿਆ ਉਤਾਰਾਂਗੇ। ਧਾਗਾ ਦੂਸਰੀ ਸਾਈਡ, 2 ਕੁੰਡੇ ਸਿੱਧੇ ਬੁਣਾਂਗੇ, 1 2, ਧਾਗਾ ਆਪਣੀ ਸਾਈਡ, ਇਸ ਐਕਸਟਰਾ ਬਣਾਏ ਕੁੰਡੇ ਨੂੰ ਬਿਨ ਬੁਣਿਆ ਉਤਾਰਾਂਗੇ। 3 ਕੁੰਡੇ ਉਲਟੇ ਬੁਣਾਂਗੇ, 1 2 3। ਐਕਸਟਰਾ ਕੁੰਡੇ ਨੂੰ ਬਿਨ ਬੁਣਿਆ ਉਤਾਰਾਂਗੇ। ਧਾਗਾ ਦੂਸਰੀ ਸਾਈਡ, 2 ਕੁੰਡੇ ਸਿੱਧੇ ਬੁਣਾਂਗੇ, ਧਾਗਾ ਆਪਣੀ ਸਾਈਡ, ਐਕਸਟਰਾ ਕੁੰਡੇ ਨੂੰ ਬਿਨ ਬੁਣਿਆ ਉਤਾਰਾਂਗੇ। 3 ਕੁੰਡੇ ਉਲਟੇ ਬੁਣਾਂਗੇ,
1 2 3 ਐਕਸਟਰਾ ਕੁੰਡੇ ਨੂੰ ਬਿਨ ਬੁਣਿਆ ਉਤਾਰਾਂਗੇ, ਧਾਗਾ ਦੂਸਰੀ ਸਾਈਡ 2 ਕੁੰਡੇ ਸਿੱਧੇ ਬੁਣਾਂਗੇ। ਤੀਸਰੀ ਸਿਲਾਈ ਪਹਿਲੇ 2 ਕੁੰਡੇ ਉਲਟੇ ਬੁਣਾਂਗੇ, 1 2 ਧਾਗਾ ਦੂਸਰੀ ਸਾਈਡ, ਜਿਹੜਾ ਇੱਕ ਐਕਸਟਰਾ ਬਣਾਇਆ ਕੁੰਡਾ ਤੇ ਇੱਕ ਇਹ ਵਾਲਾ ਕੁੰਡਾ, ਇਹ ਆਪਣੇ ਕੋਲ 5 ਕੁੰਡੇ ਬਣ ਗਏ। ਆਪਣੇ ਕੋਲ ਸਿਰਫ ਹੈਗੇ ਸੀ 3 ਕੁੰਡੇ, ਤੇ ਜਿਹੜਾ ਇਸ ਤਰ੍ਹਾਂ ਇਹਨਾਂ ਦੋਹਾਂ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਸਿਲਾਈ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਪਿੱਛੇ ਨੂੰ ਪਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ ਤੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ ਅੱਗੇ ਤੋਂ ਪਿੱਛੇ ਨੂੰ। ਆਪਣੇ ਕੋਲ ਉਹੀ ਦੁਬਾਰਾ 3 ਕੁੰਡੇ ਰਹਿ ਗਏ। ਧਾਗਾ ਆਪਣੀ ਸਾਈਡ 2 ਕੁੰਡੇ ਉਲਟੇ, 1 2 ਧਾਗਾ ਦੂਸਰੀ ਸਾਈਡ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ। ਪਿੱਛੇ ਨੂੰ ਸਿਲਾਈ ਪਾ ਕੇ ਇੱਕ ਕੁੰਡਾ ਸਿੱਧਾ ਬੁਣਾਂਗੇ, ਇਹ ਅੱਗੇ ਦੀ ਸਿਲਾਈ ਪਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਧਾਗਾ ਆਪਣੀ ਸਾਈਡ 2 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ, ਇੱਕ ਕੁੰਡਾ ਸਿੱਧਾ ਬੁਣਾਂਗੇ, 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ। ਧਾਗਾ ਆਪਣੀ ਸਾਈਡ 2 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ। ਪਿੱਛੇ ਵਾਲੀ ਸਾਈਡ ਇੱਕ ਕੁੰਡਾ ਸਿੱਧਾ, 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਅੱਗੇ ਵਾਲੀ ਸਾਈਡ ਤੋਂ ਇਸ ਤਰ੍ਹਾਂ। ਧਾਗਾ ਆਪਣੇ ਵੱਲ 2 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ, 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਧਾਗਾ ਆਪਣੇ ਵੱਲ 2 ਕੁੰਡੇ ਉਲਟੇ। ਚੌਥੀ ਸਿਲਾਈ 2 ਕੁੰਡੇ ਸਿੱਧੇ, ਧਾਗਾ ਆਪਣੇ ਵੱਲ 3 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ 3 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ 3 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ 3 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ 3 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ 2 ਕੁੰਡੇ ਸਿੱਧੇ। ਇਹਨਾਂ 4 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।